बहु शास्त्र बहु सिमृति पेखे सर्व टडोल ऊज सनाही हर हरे नानक नाम अमोल। सतनाम श्री वाहिगुरु साहिब जी दोहरा विद्या सेव व्यापार कृख इन कर जय ब्रत होए। कृष्ण सर्प के डंग ज्यों कारण जोग दृढ़ सोए। वाहिगुरु जी का खालसा वाहिगुरु जी की फतेह। परम सन्मान योग गुरु सवारी गुरु खालसा सतसंग जियो। सतगुरु पातशाह की कृपा नाल जिहड़ा दिन आया है रब की याद विच बतीत हो जावे भला है। आओ संतां महापुरशां वल्लों जो ज्ञान लिखिया गया है ज्ञान की कलना ते इस ज्ञान नूं अगे वधाउंदे होए गुरबाणी का ज्ञान समझ आउंदा है। खालसा जीओ आस्था आस्था कह लो किनका एक जिस जीव वसावै किनका किनका ज्ञान दा जे हिरदे च वसदा रवे उस नाल ही फिर नाम का किनका हिरदे च आके टिकदा है। जदों नाम का किनका हिरदे च आके टिके उदों सहज आनंद की प्राप्ति होंदी है। आओ सहज आनंद की प्राप्ति लई सार तावली का अठवां अध्याय दूजा चरण आरंभ हो रहा है। आओ सरवण करिए जी। विद्या सेव व्यापार कृख इन कर जय ब्रत होए। विद्या पढ़ाई करनी सेव सेवा आदि करनी व्यापार नौकरी करनी कोई लेना देना दुकानदारी करनी कृख खेती करनी इन्हां करके इन कर कर के ना कक्के नूं सिहारी है ना व्याकरण अनुसार करके इन्हां नूं करके जिह जिस बंदे दी वृत्ति भाव गुजारा हुंदा होवे वृत होए भाव विद्या करके गुजारा कईआं दा हुंदा सेवा करके व्यापार करके खेती करके जिहदा गुजारा हुंदा होवे काम काज चलदा होवे भाव उहदा टाइम वधिया गुजरदा होवे। कृष्ण सर्प के डंग ज्यों करण जोग दृढ़ सोए। ते जिवें किसी नूं सप काला सप फनिया नाग डंग मार देना काला सप कहिंदे उसे किशन कहते काला काला सप डंग मार दे इलाज छेती कर लवे सोचेगा मैं करांगा करावांगा फिर तो जहर ने फैल जाना। इस तरह विद्या पढ़नी पहला छेती पढ़ लवे सेव करनी कर ले व्यापार का काम करना शुरू कर दे खेती करनी टाइम सिर कर लवे ये सब चंगी कारज टाइम के अनुसार कर लवे सोचे मैं बाद चो करावांगा वो फल मिलेगा उन्होंने जिवें काला सप डंग मार गया तो उसका इलाज सोचेगा मैं करांगा करांगा नहीं फिर औखा हो जाएगा। इस तरह जे ये चार काम नहीं किते बंदे आ टाइम सिर तेरा गुजारा फिर औखा होना है। सोरठा अभ्यागत खिराद खेती कर दरिद्री को। सोठा उल्टा होंदा है दुख दोहरे तो उल्टा सोठा जे इनू दोहरा बनाना होवे खेती कर दरिद्र को अभ्यागत खिराद उल्टा बन जाता है। हुण इत्थे सोठा है अभ्यागत अभ्यागत अर्थ है साधु महात्मा संत जन महापुरुष ब्राह्मण आदि कोई भी है उन्हूं खुश करना होवे खीर आदि खीर आदि एक मिठा खवाओ खुश हो जाते हैं। खेती कर दरिद्र को दरिद्र कहते गरीबी दलिद्री जे गरीबी है तो भाई खेतीबाड़ी कर कोई पैसे आन गए जे बैठा रहेगा तो गल बनेगी नहीं ना तो खेतीबाड़ी करन नाल दरिद्री खत्म होती है। अगे श्रवण करिए जी। अबला को दरबाद तथा शास्त्र कर सभा जित। ते अबला कहिंदे घर वाली इस्त्री इस्त्री हुण जिहदा गुजारा बंदे ते डिपेंड करदा ना ते बंदा उहनूं सूट आदिक दवा दे पैसे आदिक दे खुश रहिंदी है ना कोई भी इस्त्री पैसे दे आदिक दे दो उह खुश रहिंदी है। ते इसे तरह तथा उसे तरह बंदिया शास्त्र कर सभा जित शास्त्र करके सभा जीती जाती है जिमें कोई अभ्यागत खीर खाने खुश हो जाता है दरिद्री गरीबी खेती करने ठीक हो जाती है अबला पैसे आदि देने खुश हो जाती है। इस तरह बंदे आ सभा जितना है सभा खुश करना है
ਤੇ ਸ਼ਾਸਤਰ ਗ੍ਰੰਥਾਂ ਦੀ ਵਿਚਾਰ ਕਰ। ਸੋਰਠ ਜਾਗ੍ਰਤ ਹਤ ਹਵੈ ਤ੍ਰਾਸ, ਦੁਰ ਭਿੱਖ ਨਾਸੈ ਸਸੀ ਕਰ। ਇਹ ਵੀ ਸੋਰਠਾ ਹੈ। ਕਈ ਵਾਰੀ ਬੰਦੇ ਨੂੰ ਸੁੱਤਿਆਂ ਸੁਪਨਾ ਭੈੜਾ ਹੁੰਦਾ ਹੈ, ਡਰ ਲੱਗਦਾ ਹੈ, ਜਾਗਦਿਆਂ ਉਹ ਡਰ ਖਤਮ ਹੋ ਜਾਂਦਾ ਨਾ। ਇਸੇ ਤਰ੍ਹਾਂ ਇਹ ਦੁਨੀਆ ਰੂਪ ਸੁਪਨਾ ਹੈ, ਸੁਪਨਾ ਜਿਉਂ ਸੰਸਾਰ, ਇੱਥੇ ਹਰ ਵੇਲੇ ਬੰਦਾ ਡਰਦਾ ਹੁੰਦਾ ਵੀ ਕੀ ਹੋ ਜਾਏਗਾ ਕੀ ਹੋ ਜਾਏਗਾ। ਜਦੋਂ ਬੰਦਾ ਗਿਆਨ ਦੀ ਨੀਂਦ ਕਹਿ ਲਓ ਅਗਿਆਨ ਦੀ ਨੀਂਦ ਤੋਂ ਜਾਗਦਾ ਹੈ, ਗਿਆਨ ਦੇ ਵਿੱਚ ਸੁਚੇਤ ਹੁੰਦਾ ਨਾ ਗਿਆਨ ਵਿੱਚ, ਅਤੇ ਉਦੋਂ ਉਹਦਾ ਕਹਿ ਲਓ ਡਰ ਖਤਮ ਹੋ ਜਾਂਦਾ, ਉਹਨੂੰ ਪਤਾ ਹੈ ਕਿ ਕੋਈ ਮਾਰਨ ਵਾਲਾ ਨਹੀਂ ਕੋਈ ਮਾਰਨ ਵਾਲਾ ਨਹੀਂ। ਜਦ ਤੱਕ ਸੁਪਨਾ ਆ ਰਿਹਾ, ਸੁਪਨੇ 'ਚ ਬੰਦੇ ਨੂੰ ਡਰ ਲੱਗਦਾ ਰਹਿੰਦਾ ਹੈ, ਡਰ ਕਰਕੇ ਜਦੋਂ ਬੰਦਾ ਫਿਰ ਜਾਗਦਾ ਹੈ ਉਹਦਾ ਡਰ ਖਤਮ ਹੋ ਜਾਂਦਾ ਹੈ। ਦੁਰ ਭਿੱਖ ਨਾਸੈ ਸਸੀ ਕਰ। ਸਸੀ ਕਹਿੰਦੇ ਚੰਦਰਮਾ, ਹੁਣ ਚੰਦਰਮਾ ਦਾ ਸਸੀ ਦਾ ਦੂਜਾ ਅਰਥ ਹੈ ਖੇਤੀ। ਖੇਤੀ ਕਿਉਂ ਆਖਿਆ? ਸ੍ਰੀ ਦਸਮ ਗ੍ਰੰਥ ਸਾਹਿਬ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਲਿਖੇ 24 ਅਵਤਾਰ, ਉਹਨਾਂ ਅਵਤਾਰਾਂ ਦੇ ਆਰੰਭ ਵਿੱਚ ਇੱਕ ਵਾਰਤਾ ਹੁੰਦੀ ਹੈ ਕਿ ਪਰਮਾਤਮਾ ਨੇ ਇਹ ਅਵਤਾਰ ਸਾਰੇ ਆਪ ਪੈਦਾ ਕੀਤੇ, ਆਪ ਭੇਜੇ ਹਨ ਵੱਖ ਵੱਖ ਧਰਤੀ 'ਤੇ, ਜਾਓ ਭਾਈ ਤੁਸੀਂ ਇਹ ਰੂਪ ਧਾਰਨ ਕਰੋ, ਇਹ ਕਰੋ ਇਹ ਕਰੋ। ਉੱਥੇ ਚੰਦ ਅਵਤਾਰ ਵੀ ਆਇਆ, ਚੰਦਰਮਾ ਅਵਤਾਰ ਜਿਹਨੂੰ ਕਹਿੰਦੇ, ਸੂਰਜ ਅਵਤਾਰ, ਚੰਦ ਅਵਤਾਰ। ਅਤੇ ਚੰਦ ਅਵਤਾਰ ਕੀ ਸੀ? ਪਹਿਲਾਂ ਸਮਾਜ ਵਿੱਚ ਕਹਿ ਲਓ ਪਤੀ ਪਤਨੀ 'ਚ ਆਪਸੀ ਪ੍ਰੇਮ ਨਹੀਂ ਪੈਦਾ ਹੁੰਦਾ ਸੀ, ਅਤੇ ਪ੍ਰੇਮ ਪੈਦਾ ਕਰਨ ਲਈ ਉਹ ਪਰਮਾਤਮਾ ਨੇ ਚੰਦਰਮਾ ਅਵਤਾਰ ਭੇਜਿਆ ਕਿ ਧਰਤੀ 'ਤੇ ਜਿਹੜੀਆਂ ਉਹਦੀ ਰਿਸ਼ਮਾਂ ਆਉਣਗੀਆਂ ਉਸ ਕਰਕੇ ਫਸਲਾਂ 'ਤੇ ਪੈਂਦੀਆਂ, ਅਨਾਜ ਆਦਿਕ 'ਤੇ ਪੈਂਦੀਆਂ, ਉਹ ਜਦ ਵੱਲ ਚੱਕਦਾ ਹੈ ਅਤੇ ਉਦੋਂ ਕਾਮ ਦੀ ਭਾਵਨਾ, ਪ੍ਰੇਮ ਆਦਿਕ ਦੀ ਭਾਵਨਾ ਪੈਦਾ ਹੁੰਦੀ ਹੈ ਨਾ, ਉਹ ਪ੍ਰੇਮ ਦੀ ਭਾਵਨਾ ਚੰਦ ਅਵਤਾਰ ਤੋਂ ਪੈਦਾ ਹੋਈ, ਅਤੇ ਇਸ ਕਰਕੇ ਖੇਤੀ ਨੂੰ ਵੀ ਚੰਦਰਮਾ ਕਹਿਣ ਲੱਗੇ, ਸਸੀ ਕਹਿਣ ਲੱਗੇ, ਸਸੀ ਖੇਤੀ, ਸਸੀ ਚੰਦਰਮਾ, ਠੀਕ ਹੈ। ਅਤੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜ਼ਿਕਰ ਵੀ ਕੀਤਾ ਹੈ, ਜਦੋਂ ਸੁਖਮਨੀ ਸਾਹਿਬ ਦੀ ਮਹਾਰਾਜ ਬਾਣੀ ਉਚਾਰਨ ਕਰਨ ਲੱਗੇ ਨਾ, ਉਦੋਂ ਵੀ ਅੰਮ੍ਰਿਤ ਵੇਲੇ ਪਾਤਸ਼ਾਹ ਜੀ ਨੇ ਇਹ ਵਿਚਾਰ ਕੀਤੀ ਵੀ ਸਮਾਂ ਕਲਯੁੱਗ ਦਾ ਹੈ, ਅਤੇ ਇਸ ਦੁਨੀਆ ਕਲਯੁੱਗ ਦੇ ਸਮੇਂ ਵਿੱਚ ਦੁਨੀਆ ਬਹੁਤ ਦੁਖੀ ਹੋ ਰਹੀ ਹੈ, ਦੁਖੀ ਹੋ ਕੇ ਨਰਕਾਂ ਵਿੱਚ ਭੋਗ ਕੇ ਆਪਣੇ ਦੁੱਖ ਭੋਗ ਕੇ ਨਰਕਾਂ ਵੱਲ ਜਾਂਦੇ ਹਨ, ਅਤੇ ਉੱਥੋਂ ਫਿਰ ਜਦੋਂ ਚੰਦਰਮਾ ਦੀ ਕਹਿ ਲਓ ਜੀਵ ਕਲਾ ਇਹਨਾਂ ਦੀ ਚੰਦਰਮਾ ਦੀ ਰਿਸ਼ਮਾ ਰਾਹੀਂ ਥੱਲੇ ਧਰਤੀ 'ਤੇ ਆਉਂਦੀਆਂ, ਫਿਰ ਬਨਸਪਤੀ ਵੀ ਜਾਂਦੀਆਂ, ਪੇੜ ਪੌਦਿਆਂ ਵਿੱਚ ਆਉਂਦੀਆਂ, ਫਸਲਾਂ ਵਿੱਚ ਆਉਂਦੀਆਂ, ਉੱਥੋਂ ਫਿਰ ਕਈ ਤਰ੍ਹਾਂ ਦੇ ਕਹਿ ਲਓ ਅੱਗੇ ਲੰਘਦੇ ਲੰਘਦੇ ਅਨਾਜ ਆਦਿਕ ਬਣ ਕੇ ਬੰਦੇ ਦੇ ਅੰਦਰ ਖੂਨ ਆਦਿਕ ਬਣਦਾ ਹੈ, ਉਹ ਸਾਰੀ ਪ੍ਰਕਿਰਿਆ ਦੱਸੀ ਮਹਾਰਾਜ ਜੀ ਨੇ। ਕਹਿਣ ਦਾ ਭਾਵ ਕਿ ਸਸੀ ਚੰਦਰਮਾ ਅਤੇ ਸਸੀ ਖੇਤੀ ਹੈ। ਇੱਥੇ ਕਹਿੰਦੇ ਸਸੀ ਦੁਰਭਿੱਖ, ਦੁਰਭਿੱਖ ਕਹਿੰਦੇ ਅਕਾਲ ਪੈ ਜਾਵੇ, ਗਰੀਬੀ ਆ ਜਾਵੇ, ਬਹੁਤ ਔਖਿਆਈ ਆ ਜਾਵੇ, ਅਤੇ ਖੇਤੀ ਕਰ ਬੰਦੇ ਆ, ਕੰਮ ਧੰਦ ਕਰ ਅਤੇ ਤੇਰੀ ਕਹਿ ਲਓ ਦੁਰਭਿੱਖ ਕਾਲ ਭੈੜਾ ਸਮਾਂ ਖਤਮ ਹੋ ਜਾਵੇਗਾ। ਮਨਾ, ਹੁਣ ਧਿਆਨ ਰੱਖੀ, ਕਲਹਿ ਮੌਨ ਕਰਨਾ, ਜੇ ਝਗੜਾ ਹੈ ਚੁੱਪ ਰਹਿ, ਝਗੜਾ ਵਧਾਵੇਂਗਾ ਤਾਂ ਵਧੀ ਜਾਵੇਗਾ, ਪਿੱਛੇ ਵੀ ਆਏ ਨਾ, ਲੱਸੀ ਨੂੰ ਕੀ ਵਧਾਉਣਾ, ਖੁਰਕ ਨੂੰ ਕੀ ਵਧਾਉਣਾ, ਝਗੜੇ ਨੂੰ ਕੀ ਵਧਾਉਣਾ, ਵਧਾਈ ਜਾਓ ਵਧਾਈ ਜਾਓ, ਬੋਲੀ ਜਾਓ। ਜੇ ਬੰਦਾ ਚੁੱਪ ਹੋ ਗਿਆ ਤਾਂ ਕਹਿ ਲਓ ਚੁੱਪ ਹੋਣ ਨਾਲ ਉਹਦਾ ਕਲਹਾ ਝਗੜਾ ਖਤਮ ਹੋ ਜਾਂਦਾ ਹੈ। ਜਾਪ ਕਰ ਪਾਪ ਹੱਥ, ਅਤੇ ਹੱਥ ਕਹਿੰਦੇ ਖਤਮ, ਅਤੇ ਇਸੇ ਤਰ੍ਹਾਂ ਬੰਦੇ ਆ ਜਾਪ ਕਰ, ਜਾਪ ਕਰਨ ਨਾਲ ਤੇਰੇ ਪਾਪ ਖਤਮ ਹੋਣਗੇ, ਤੇਰਾ ਅੰਤਸ਼ਕਰਨ ਸ਼ੁੱਧ ਹੋਵੇਗਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਮਨਾ ਇਸ ਤਰ੍ਹਾਂ ਆਪਣੇ ਮਨ ਨੂੰ ਜਾਪ ਦੇ ਵਿੱਚ ਟਿਕਾ, ਤੇਰੇ ਸਾਰੇ ਅੰਤਸ਼ਕਰਨ ਦੇ ਪਾਪ ਆਪੇ ਮਹਾਰਾਜ ਖਤਮ ਕਰ ਦੇਣਗੇ, ਚੜ੍ਹਦੀ ਕਲਾ ਪ੍ਰਦਾਨ ਕਰਨਗੇ ਜੀ। ਇਤਨੀਆਂ ਹੀ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਅੱਖਰਵਾਦ ਘਾਟ ਭੁੱਲ ਚੁੱਕ ਦੇਖੀਮਾ, ਫਤਿਹ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।